इजाजत दी जाए थोनू पता के असीं इक दाणा ना छड्डीए जे स्टेटां नूं पंजाब नूं अधिकार होवे कि असीं अपना चौल आपे बाहर भेज सकदे आ इहदे इहदे वास्ते असीं कोशिशां कर रहे हां कि जे तुसीं ਤੁਹਾਡਾ ਢਿੱਡ ਭਰ ਗਿਆ ਹੋਇਆ ਜੇ ਦੇਸ਼ ਨੂੰ ਸਾਡੇ ਅਨਾਜ ਦੀ ਜ਼ਰੂਰਤ ਹੈਗੀ ਤਾਂ ਸਾਨੂੰ ਛੋਟ ਦੇ ਦਿਓ ਅਸੀਂ ਆਪਣੇ ਪ੍ਰਬੰਧ ਆਪ ਕਰ ਲਈਏ ਪੰਜਾਬ ਸਰਕਾਰ ਦੀ ਕੋਈ ਵੱਡੀ ਗੱਲ ਨਹੀਂ ਹੈਗੀ ਮੰਡ ਵਾਲੀਆਂ ਸਾਡੇ ਮੰਡੀਆਂ ਦੀਆਂ ਤਰੱਕੀਆਂ ਹੋਣ ਵਾਲੀਆਂ ਬਹੁਤ ਕੁਝ ਹੋਣ ਵਾਲਾ ਆਪਣੇ ਸਿਹਤ ਦਾ ਪੈਸਾ ਰੋਕਿਆ ਆਪਣੇ ਆਰਡੀਐਫ ਰੋਕਿਆ ਹੁਣ ਕੀ ਕਰੀਏ ਉਹਨਾਂ ਦੇ ਦਬਾਅ ਥੱਲੇ ਆ ਕੇ ਧਰਮ ਬਦਲੀਏ ਸਾਰੇ ਕੰਮ ਅਧੂਰੇ ਨੇ ਜੀ ਚਾਹੁੰਦੇ ਕੀ ਆ ਉਹ ਆਪਾਂ ਨੂੰ ਪਤਾ ਨਾ ਕਿ ਬੀਜੇਪੀ ਕੀ ਚਾਹੁੰਦੀ ਹੈ ਤੇ ਫਿਰ ਕਰ ਲਈਏ ਕਰ ਲੈਣਾ ਚਾਹੀਦਾ ਆਪਾਂ ਨੂੰ ਨਹੀਂ ਜੀ ਨਹੀਂ ਅਸੀਂ ਇਦਾਂ ਦਬਾਅ ਥੱਲੇ ਆਉਣ ਵਾਲੇ ਆ ਪੰਜਾਬ ਵਾਲੇ ਨਹੀਂ ਆ ਸਕਦੇ ਨਾ ਥੋੜੀ ਹਿੰਮਤ ਤੁਸੀਂ ਦਿਖਾਓ ਥੋੜੀ ਅਸੀਂ ਦਿਖਾ ਰਹੇ ਆ ਕੋਸ਼ਿਸ਼ ਕਰ ਰਹੇ ਆ ਕਿ 2-4 ਦਿਨ ਦੇ ਵਿੱਚ ਸਮੂਥ ਹੋ ਜਾਊਗਾ ਸਾਰਾ ਕੁਝ ਔਰ ਤੁਹਾਡੇ ਨਾਲ ਵੱਧ ਕਿਉਂਕਿ ਜਿਹੜਾ ਘਰ ਦਾ ਮੁਖੀ ਹੁੰਦਾ ਉਹਨੂੰ ਉਦੋਂ ਜ਼ਿਆਦਾ ਫਿਕਰ ਹੁੰਦੀ ਹੈ ਸੀਐਮ ਸਾਹਿਬ ਨੂੰ ਉਦੋਂ ਜ਼ਿਆਦਾ ਫਿਕਰ ਆ ਕੇਜਰੀਵਾਲ ਸਾਹਿਬ ਨੇ ਬਿਲਕੁਲ ਐਨ 24 ਘੰਟੇ ਬੈਠੇ ਸਾਨੂੰ ਸਫਤਾ ਦਿੱਤਾ ਨੇ ਅਸੀਂ ਅੱਜ ਲਈ ਆ ਮੀਟਿੰਗ ਸ਼ਲਰ ਮਾਲਕਾਂ ਦੇ ਨਾਲ ਉਹ ਕੱਲ ਤੋਂ ਆਪਣੀ ਜਿਹੜੀ ਲਿਫਟਿੰਗ ਉਹ ਸਟਾਰਟ ਵੀ ਕਰਦੇ ਆ ਠੀਕ ਹੈ ਜੀ अंबार लगे छब्बी वाले का अपना बिलकुल मंडिया झोना की फसल जी हम समय लो के भी बंपर फसल आने लग गई है थोड़ा साढ़े शैलर मालक जेडे हजे सहम दे पता नहीं सा जी लिफ्टिंग होनी है इतों के नहीं होनी मंडी के सारिया एजेंसियां खरीद कर रही जिमीदार इतने कोई इस वे दिक्कत नहीं आ रही अपने नकोदर मंडी के किसी किस्म की कोई दिक्कत जिमीदार नहीं हैगी वधिया सोक भी ठीक है इस बार मॉइस्चर भी ज़्यादा नहीं है सारे आड़तीए भी जोड़े आ सारे इन्हों
ਜ਼ਿਮੀਂਦਾਰਾਂ ਨੂੰ ਕੋਆਪਰੇਟ ਕਰ ਰਹੇ ਆ, ਤਲਾਈ ਹੋ ਰਹੀ ਆ। ਸਿਰਫ ਲਿਫਟਿੰਗ ਦੀ ਦਿੱਕਤ ਸੀਗੀ, ਲਿਫਟਿੰਗ ਜਿਹੜੀ ਸਾਡੀ 1-2 ਦਿਨ ਦੇ ਵਿੱਚ ਸਮੂਥ ਹੋਣ ਜਾ ਰਹੀ ਹੈ। ਅੱਜ ਸਾਰੇ ਸ਼ੈਲਰ ਮਾਲਕਾਂ ਨਾਲ ਗੱਲ ਹੋ ਗਈ ਸੀ, ਉਹਨਾਂ ਨੂੰ ਭਰੋਸਾ ਵੀ ਦਵਾਇਆ, ਉਹਨਾਂ ਦੇ ਨਾਲ ਨਾਲ ਕੁਛ 1-2 ਚੀਜ਼ਾਂ ਹੱਲ ਵੀ ਹੋਈਆਂ, ਔਰ ਜਿਨ੍ਹਾਂ ਦੇ ਐਗਰੀਮੈਂਟ ਹੋ ਚੁੱਕੇ ਆ ਉਹ ਫੌਰਨ ਸਟਾਰਟ ਕਰ ਦੇਣਗੇ ਕੱਲ੍ਹ ਤੋਂ, ਔਰ ਜਿਨ੍ਹਾਂ ਦੇ ਐਗਰੀਮੈਂਟ ਹੋਣੇ ਆ ਹਜੇ ਪ੍ਰੋਸੈਸ ਦੇ ਵਿੱਚ ਆ, ਔਨਲਾਈਨ ਹੁੰਦੇ ਇਹ ਸਾਰੇ, ਉਹ 1-2 ਦਿਨ ਦੇ ਵਿੱਚ ਉਹਨਾਂ ਦੀ ਸਾਰਾ ਪ੍ਰੋਸੈਸ ਕੰਪਲੀਟ ਹੋ ਜਾਊਗਾ ਔਰ ਲਿਫਟਿੰਗ ਜਿਹੜੀ ਆ ਨਾ ਸਮੂਥ ਹੋ ਜਾਏਗੀ। ਮੈਮ ਅੱਜ ਇੱਕ ਬਹੁਤ ਵੱਡਾ ਬਿਆਨ ਆਇਆ ਹੈਗਾ ਵਾ ਕਿ ਰਾਮ ਰਹੀਮ ਨੂੰ ਜਿਹੜਾ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ ਹੈਗਾ, ਕੀ ਕਹਿਣਾ ਚਾਹੋਗੇ? ਰਾਮ ਰਹੀਮ ਨਾਲੋਂ ਜ਼ਿਆਦਾ ਇੰਪੋਰਟੈਂਟ ਮਸਲਾ ਇਸ ਵੇਲੇ ਜਿਹੜਾ ਨਾ ਉਹ ਸਾਡੀ ਫਸਲ ਦਾ, ਜਿਹਦੇ ਕਾਰਨ ਦੱਸਣੇ ਬਣਦੇ ਆ ਕਿ ਸਾਰੀ, ਵੈਸੇ ਤਾਂ ਸਾਰੀ ਦੁਨੀਆ ਨੂੰ ਪਤਾ ਕਿ ਜਿਹੜੇ 3 ਖੇਤੀ ਦੇ ਕਾਨੂੰਨ ਵਾਪਸ ਕਰਨੇ ਪਏ ਸੀ, ਮੋਦੀ ਨੂੰ ਵਾਪਸ ਲੈਣੇ ਪਏ ਸੀ, ਉਹਦਾ ਬਦਲਾ ਜਿਹੜਾ ਪੰਜਾਬ ਦੇ ਵਾਸੀਆਂ ਤੋਂ ਲਿਆ ਜਾ ਰਿਹਾ, ਪੰਜਾਬ ਦੇ ਕਿਸਾਨਾਂ ਤੋਂ, ਪੰਜਾਬ ਦੇ ਆੜ੍ਹਤੀਆਂ ਤੋਂ, ਪੰਜਾਬ ਦੇ ਮਜ਼ਦੂਰਾਂ ਤੋਂ, ਪੰਜਾਬ ਦੇ ਸ਼ੈਲਰ ਮਾਲਕਾਂ ਤੋਂ, ਤਾਂ ਕਿ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਉਹਨਾਂ ਦਾ ਮੋਹ ਭੰਗ ਹੋ ਜਾਏ ਅਤੇ ਉਹ ਆਪਣਾ ਇੱਥੇ ਕਬਜ਼ਾ ਜਮਾ ਸਕਣ। ਉਹਦੇ ਨਾਲ ਨਾਲ ਉਹ ਪੰਜਾਬ ਦੇ ਕਿਸਾਨ ਨੂੰ ਕਾਰਪੋਰੇਟ ਸੈਕਟਰ ਵੱਲ ਨੂੰ ਧੱਕਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਕਿ ਅਵਾਨੀਆਂ ਅਡਾਨੀਆਂ ਦੇ ਮਜਬੂਰ ਹੋ ਕੇ ਕਿਸਾਨ ਜਿਹੜਾ ਉਹ ਪ੍ਰਾਈਵੇਟ ਜਿਹੜੇ ਪਲੇਅਰਸ ਆ ਉਹਨਾਂ ਨੂੰ ਆਪਣਾ ਝੋਨਾ, ਆਪਣੀ ਫਸਲ ਵੇਚਣ ਵਾਸਤੇ ਮਜਬੂਰ ਹੋ ਜਾਣ। ਪਰ ਮਾਨਯੋਗ ਸੀਐਮ ਸਾਹਿਬ ਔਰ ਸਾਰਾ ਜਿਹੜਾ ਪੰਜਾਬ ਦਾ ਤੰਤਰ ਇਸ 'ਤੇ ਲੱਗਿਆ ਹੋਇਆ ਵੀ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੇ ਜ਼ਿਮੀਂਦਾਰ ਦੀ ਲੁੱਟ ਸੁੱਟ ਨਹੀਂ ਹੋਣ ਦਿੱਤੀ ਜਾਏਗੀ, ਆੜ੍ਹਤੀਆਂ ਨੂੰ ਉਹਦਾ ਬਣਦਾ ਹੱਕ ਮਿਲੇਗਾ, ਮਜ਼ਦੂਰਾਂ ਨੂੰ ਮਿਲੇਗਾ, ਔਰ ਸ਼ੈਲਰ ਮਾਲਕਾਂ ਨੂੰ ਵੀ ਜਿਹੜਾ ਉਹਨਾਂ ਨੂੰ ਤੌਖਲਾ ਆ ਕਿ ਹੋ ਸਕਦਾ ਕਿ ਸਾਡਾ ਪਿਛਲੇ ਸਾਲ ਦਾ ਹਜੇ ਚੌਲ ਪਿਆ, ਅਗਲੇ ਸਾਲ ਸਾਡਾ ਚੌਲ ਕੌਣ ਚੁੱਕੂਗਾ ਤੇ ਅਸੀਂ ਰੱਖਾਂਗੇ ਕਿੱਥੇ? ਉਹਦੇ ਵਾਸਤੇ ਬਦਲਵੇਂ ਪ੍ਰਬੰਧ ਹੋ ਰਿਹਾ। ਮੈਂ ਫਸਲਾਂ ਦੀ ਲਿਫਟਿੰਗ ਨਾ ਹੋਣ ਕਰਕੇ ਕਿਸਾਨਾਂ ਦੇ ਵਿੱਚ ਬੜੀ ਘਬਰਾਹਟ ਆ ਔਰ ਜਾਮ ਵੀ ਕੀਤੇ ਜਾ ਰਹੇ ਆ, ਉਹਦੇ ਬਾਰੇ ਬਿਲਕੁਲ ਉਹਨਾਂ ਦਾ ਇਹ ਰਸਤਾ ਵੀ ਜਿਹੜਾ ਉਹ ਜਾਇਜ਼ ਆ, ਆਪਾਂ ਉਹਨੂੰ ਨਜਾਇਜ਼ ਨਹੀਂ ਕਹਿ ਸਕਦੇ। 6 ਮਹੀਨੇ ਦੀ ਫਸਲ ਤੇ ਇਹ ਫਸਲ ਬਹੁਤ ਮਹਿੰਗੀ ਪਲਦੀ ਆ, ਇੱਕ ਜ਼ਿਮੀਂਦਾਰ ਹੋਣ ਦੇ ਨਾਤੇ, ਇੱਕ ਖੇਤੀ ਕਿਸਾਨੀ ਆਪਣੇ ਹੱਥੀਂ ਕਰਨ ਦੇ ਨਾਤੇ ਇਹ ਗੱਲ ਬਹੁਤ ਚੰਗੀ ਤਰ੍ਹਾਂ ਜਾਣਦੇ ਆ ਕਿ ਇਹ ਫਸਲ ਬਹੁਤ ਮਹਿੰਗੀ ਪਲਦੀ ਆ। ਇਹਦੇ ਵਿੱਚ ਕੱਢਣ ਕਢਾਉਣ ਨੂੰ ਘੱਟ ਤੇ ਸਿਰਫ ਪਲਣਾ, ਜਿਹੜਾ ਪੰਜਾਬ ਦੇਸ਼ ਦਾ ਢਿੱਡ ਭਰਦਾ ਰਿਹਾ, ਅੱਜ ਉਹਦਾ ਅਨਾਜ ਸੈਂਟਰਲ ਗਵਰਨਮੈਂਟ ਕੋਲ ਵਾਧੂ ਹੋ ਗਿਆ ਕਿ ਉਹਨੂੰ ਜ਼ਰੂਰਤ ਨਹੀਂ ਸਾਡੇ ਅਨਾਜ ਦੀ। ਇਹ ਪੂਰੀ ਪ੍ਰੀ ਪਲੈਨਿੰਗ ਦੇ ਨਾਲ ਕੰਮ ਹੋਇਆ, ਕਣਕ ਦਾ ਇੱਕ ਦਾਣਾ ਨਹੀਂ ਰਹਿਣ ਦਿੱਤਾ ਗਿਆ ਪੰਜਾਬ ਦੇ ਵਿੱਚ, ਜਿਹਦੇ ਨਾਲ ਦੀ ਨਾਲ ਸਾਰਾ ਇੱਥੋਂ ਚੁੱਕ ਕੇ ਲੈ ਕੇ ਗਏ, ਔਰ ਜਾਣ ਬੁੱਝ ਕੇ ਪੂਰੀ ਤਿਆਰੀ ਦੇ ਨਾਲ ਇਹ ਕੰਮ ਕੀਤਾ ਗਿਆ ਕਿ ਵੀ ਪੰਜਾਬ ਦੇ ਨੱਕ ਦੇ ਵਿੱਚ ਦਮ ਕਿਵੇਂ ਕਰਨਾ, ਕਿ ਉਹਨਾਂ ਨੇ ਸਾਡੇ ਨੱਕ ਦੇ ਵਿੱਚ ਦਮ ਕੀਤਾ ਸੀ ਪੰਜਾਬ ਨੇ ਮੋਹਰੀ ਹੋ ਕੇ, ਤੇ ਅਸੀਂ ਪੰਜਾਬ ਦੀ ਬਾਂਹ ਕਿਵੇਂ ਮਰੋੜਨੀ ਆ, ਔਰ ਇਹ ਇੰਨੀ ਸੌਖੀ ਨਹੀਂ ਹੈ। ਇਹਦਾ ਸਾਰੇ ਜਿਹੜੇ ਆ ਇਕੱਠੇ ਹੋ ਕੇ ਸਾਰੀ ਸਰਕਾਰ ਵੀ ਲੱਗੀ ਹੋਈ ਆ, ਔਰ ਸੀਐਮ ਸਾਹਿਬ ਖੁਦ ਵੀ ਜਾ ਕੇ ਆਏ, ਉਹਨਾਂ ਦੀ ਗੱਲਬਾਤ ਵੀ ਹੋ ਰਹੀ ਆ, ਔਰ ਅਸੀਂ ਆਪਣੇ ਤੌਰ ਤੇ ਵੀ ਸਾਰੇ ਲੱਗੇ ਹੋਏ ਕਿ ਇਹ ਕਿਵੇਂ ਕਰਨਾ। ਇੱਥੇ ਆਪਣੇ ਏਰੀਏ ਦੀ ਔਰ ਖਾਸ ਕਰਕੇ ਨੂਰਮਹਿਲ ਦੀ ਲਿਫਟਿੰਗ ਦੀ ਪ੍ਰੋਬਲਮ ਹੈ, ਉਹ ਅਸੀਂ ਪਰਸੋਂ ਤੋਂ ਚੌਲਾਂ ਦੀ ਲਿਫਟਿੰਗ ਜਿਹੜੀ ਉਹ ਸਟਾਰਟ ਕਰ ਰਹੇ ਹਾਂ, ਝੋਨੇ ਦੀ ਲਿਫਟਿੰਗ ਜਿਹੜੀ ਆ ਉਹ ਵੀ ਮੇਰਾ ਖਿਆਲ ਹੈ ਵੀ ਕੁਛ ਤਾਂ ਕੱਲ੍ਹ ਨੂੰ ਸਟਾਰਟ ਹੋ ਜਾਣਗੇ, ਕੁਛ ਪਰਸੋਂ ਹੋ ਜਾਣਗੇ, ਔਰ ਸਮੂਥਲੀ ਚੱਲੂਗਾ ਸਾਰਾ। ਮੈਂ ਸਿਰਫ ਇੱਥੇ ਆਪਣੇ ਕਿਸਾਨ ਭਰਾਵਾਂ ਨੂੰ, ਸਾਰਿਆਂ ਨੂੰ ਇਹ ਭਰੋਸਾ ਦਿਵਾਉਣ ਵਾਸਤੇ ਆਈ ਹਾਂ ਕਿ ਕੋਈ ਡਰ ਉੱਪਰ ਆਪਣੇ ਮਨ 'ਚ ਨਾ ਰੱਖਿਓ ਕਿ ਸਾਡੀ ਫਸਲ ਰੁੜ ਜਾਊਗੀ। ਪਰਮਾਤਮਾ ਨੇ ਬੜੀ ਮਿਹਰ ਕੀਤੀ ਆ, ਫਸਲ ਵੀ ਚੰਗੀ ਹੋਈ ਆ, ਮੌਸਮ ਵੀ ਚੰਗਾ ਆ, ਆਉਣ ਵਾਲੇ ਦਿਨ ਵੀ ਆਪਣੇ ਖੁਸ਼ ਗਿਆ, ਇਸ ਕਰਕੇ ਘਬਰਾਹਟ 'ਚ ਨਹੀਂ ਆਉਣਾ, ਘਬਰਾਉਣਾ ਨਹੀਂ ਤੇ ਪੈਨਿਕ ਨਹੀਂ ਹੋਣਾ, ਤੇ ਇਹ ਜਿਹੜੀ ਸਾਰਾ ਫਸਲ ਦਾ ਦਾਣਾ ਦਾਣਾ ਜਿਹੜਾ ਉਹ ਚੁੱਕਿਆ ਜਾਊਗਾ। ਇਸ ਤਰ੍ਹਾਂ ਸ਼ੈਲਰ ਮਾਲਕਾਂ ਨੂੰ ਵੀ ਕਿਹਾ ਗਿਆ ਕਿ ਵੀ ਤੁਸੀਂ ਖੁੱਲ੍ਹੇ ਮਨ ਦੇ ਨਾਲ ਕੰਮ ਕਰੋ, ਤੁਸੀਂ ਆਪਣੇ ਸਟੋਰਾਂ ਦੇ ਵਿੱਚ ਆਪਣਾ ਮਾਲ ਲੈ ਕੇ ਜਾਓ, ਤੇ ਜਿਹੜਾ ਉਹਨਾਂ ਦਾ ਚੌਲ ਆ ਉਹਨੂੰ ਅਸੀਂ ਬਹੁਤ ਜਲਦੀ ਲਿਫਟ ਕਰਕੇ ਦੂਜੇ ਸੂਬਿਆਂ ਨੂੰ ਭੇਜ ਦਿੱਤਾ ਜਾਏਗਾ।